Your work always tells a story. Let's have a close look. हेलो एवरीवन, मेरे नाल बहुत ही इंस्पिरेशनल जेंटलमैन ने परदीप नागरा एंड आओ जानते हैं उन्हों के बारे, उन्हों की स्टोरी। अज क्यों असी उन्हों नाल गलबात कर रहे हैं, इसके पीछे एक बड़ा वड्डा रीजन है। हेलो प्रदीप। Hello, Gian. How are you? I'm doing well, yourself? I'm good too. प्रदीप, फर्स्ट ऑफ ऑल तुसी मैनू दसो कि तुसी इंडिया तो कैनेडा कदों आए? So मैं ਛੋਟੀ ਉਮਰ ਦਾ ਆਇਆ ਹੋਇਆ, ਮੈਂ 3 ਸਾਲ ਦਾ ਸੀਗਾ। ਮੇਰਾ ਜੰਪਾਲ ਪੰਜਾਬ ਵਿੱਚ ਸੀ, ਜਲੰਧਰ ਨਵਾਂ ਸ਼ਹਿਰ ਦੇ ਜਿੱਠੂ ਮਜਾਰ ਦੇ ਪਿੰਡ ਤੋਂ ਆ। ਸੋ ਮੈਂ 3 ਸਾਲ ਦਾ ਸੀਗਾ ਅਤੇ ਮੈਂ ਡੈਡੀ ਔਲਰੇਡੀ ਇੱਥੇ ਪਹੁੰਚਿਆ ਹੋਇਆ ਸੀਗਾ ਕੈਨੇਡਾ। ਸੋ ਮੈਂ ਮੰਮੀ ਨਾਲ ਆਇਆ ਸੀਗਾ ਐਂਡ ਸੋ ਇੱਥੇ ਹੁਣ ਪਲਿਆ ਹੋਇਆ 3 ਸਾਲ ਤੋਂ ਬਾਅਦ। ਤੁਹਾਡੇ ਫਾਦਰ ਸਾਹਿਬ ਜਦੋਂ ਇੱਥੇ ਪਹਿਲੀ ਵਾਰੀ ਆਏ ਉਹ ਵੈਨਕੂਵਰ ਆਏ ਸੀ ਕਿ ਟੋਰਾਂਟੋ? ਉਹ ਟੋਰਾਂਟੋ ਆਏ ਸੀਗੇ ਕਿ ਉਹਨਾਂ ਦਾ ਭਰਾ ਮੇਰਾ ਤਾਇਆ ਔਲਰੇਡੀ ਟੋਰਾਂਟੋ ਪਹੁੰਚਿਆ ਹੋਇਆ ਸੀਗਾ। ਸੋ ਅਸੀਂ ਉੱਥੇ ਟੋਰਾਂਟੋ ਪਹੁੰਚੇ ਸੀਗੇ। ਪ੍ਰਦੀਪ, ਅੱਜ ਤੁਹਾਡੇ ਇੱਥੇ ਆਉਣ ਦਾ, ਤੁਹਾਡੇ ਨਾਲ ਗੱਲਬਾਤ ਕਰਨ ਦਾ ਇੱਕ ਬਹੁਤ ਵੱਡਾ ਰੀਜ਼ਨ ਹੈ। ਤੁਸੀਂ ਇੱਕ ਬਹੁਤ ਵੱਡੀ ਤਬਦੀਲੀ ਜਿਹੜੀ ਸਾਡੀ ਕਮਿਊਨਿਟੀ ਵਿੱਚ ਲਿਆਂਦੀ ਹੈ ਉਸ ਦੇ ਬਾਰੇ ਅੱਜ ਅਸੀਂ ਗੱਲ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਤੁਹਾਡੀਆਂ ਰੂਟਸ ਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਦੇਖ ਰਹੀ ਹਾਂ ਕਿ ਤੁਹਾਡੇ ਪਹਿਰਾਵੇ ਤੋਂ ਪੂਰਾ ਇੱਕ ਗੁਰਸਿੱਖ ਮੇਰੇ ਸਾਹਮਣੇ ਨਜ਼ਰ ਆ ਰਿਹਾ। ਤੁਸੀਂ ਅੰਮ੍ਰਿਤ ਵੀ ਛਕਿਆ ਹੋਇਆ, ਇਫ ਯੂ ਡੋਂਟ ਮਾਈਂਡ? ਹਾਂਜੀ। ਅਤੇ ਕੀ ਤੁਹਾਡੀ ਫੈਮਿਲੀ ਗੁਰਸਿੱਖ ਫੈਮਿਲੀ ਨੂੰ ਤੁਸੀਂ ਬਿਲੋਂਗ ਕਰਦੇ? ਹਾਂਜੀ। ਅਤੇ ਬਚਪਨ ਤੋਂ ਤੁਹਾਨੂੰ ਕਿਸੇ ਨੇ ਇਹ ਸਿੱਖੀ ਜਾਮਾ ਜਾਂ ਤੁਹਾਨੂੰ ਸਿੱਖਿਜ਼ਮ ਇੰਪੋਜ਼ ਕੀਤਾ ਹੋਏ ਤੁਹਾਡੇ 'ਤੇ, ਜਾਂ ਤੁਸੀਂ ਇਹ ਤੁਹਾਡੀ ਖੁਦ ਦੀ ਚੋਇਸ ਸੀ? ਨਹੀਂ, ਖੁਦ ਦੀ ਚੋਇਸ ਸੀਗੀ। ਮੇਰੇ ਖਿਆਲ ਕਿ ਤੇਰੇ ਖੁਦ ਦੀ ਚੋਇਸ ਹੁੰਦੀ ਆ, ਸੋ ਇਹ ਇੰਡੀਵਿਜੂਅਲਾਈਜ਼ਡ ਹੋ ਜਾਂਦਾ ਆ ਨਾ। ਸਾਡੀ ਰਿਸਪੋਂਸਿਬਿਲਿਟੀ ਦੇ ਸਿੱਖੀ ਤੋੜਦਾ ਅਸੀਂ ਤਾਂ ਹੀ ਅਸੀਂ ਸਿੱਖਿਜ਼ਮ ਪਾਲਿਆ ਸੀਗਾ ਕਿ ਵੀ ਡੋਂਟ ਨੀਡ ਅ ਪ੍ਰੀਸਟਲੀ ਕਲਾਸ, ਰਾਈਟ? ਸੋ ਜਿਹੜੀ ਐਕਸੈਸ ਟੂ ਰਿਲੀਜਨ ਇੰਡੀਵਿਜੂਅਲ ਤੌਰ 'ਤੇ ਹੋਣੀ ਚਾਹੀਦੀ ਆ ਐਂਡ ਇਕੱਠੇ ਹੋ ਕੇ ਕਲੈਕਟਿਵ ਅਸੀਂ ਕਹਿੰਦੇ ਹੁੰਦੇ ਆ ਸੰਗਤ ਕੇ ਪੰਥ ਕੇ ਕੌਮ ਇਕੱਠੇ ਹੋ ਕੇ ਫਿਰ ਕੰਮ ਕਰੀਦਾ। ਹੁਣ ਪ੍ਰਦੀਪ, ਤੁਹਾਨੂੰ ਇਹ ਜਿਹੜਾ ਪਹਿਰਾਵਾ ਇਹ ਤੁਸੀਂ ਪਾਉਂਦੇ ਹੋ, ਜਿਸ ਤਰ੍ਹਾਂ ਤੁਸੀਂ ਅਪੀਅਰ ਹੁੰਦੇ ਹੋ ਪਬਲਿਕ ਦੇ ਵਿੱਚ, ਇਹਦੀ ਤੁਹਾਨੂੰ ਬੜੀ ਵੱਡੀ ਕੀਮਤ ਵੀ ਅਦਾ ਕਰਨੀ ਪਈ, ਰਾਈਟ? ਜਿਹੜੀ ਆਪਣੀ ਆਈਡੈਂਟਿਟੀ ਆ, ਹੁਣ ਮੈਨੂੰ ਤਾਂ ਉਹਨੇ ਸਪੋਰਟਸ ਵਿੱਚ ਰੋਕਿਆ। ਹੋਰ ਵੀ ਮੁਸ਼ਕਿਲਾਂ ਸਾਡੇ ਕਮਿਊਨਿਟੀ ਵਿੱਚ ਹੁੰਦੀਆਂ, ਕਿਸੇ ਨੂੰ ਕੋਈ ਕੰਮ 'ਤੇ ਤੋਂ ਕੋਈ ਰੋਕ ਹੋ ਜਾਂਦਾ ਆ। ਮਿਲਟਰੀ ਸਰਵਿਸ ਵਿੱਚ ਸ਼ਾਇਦ ਰੋਕ ਹੋ ਸਕਦਾ ਕਿ ਹੋਰ ਪ੍ਰੋਫੈਸ਼ਨ ਵਗੈਰਾ 'ਚ। ਜਿਹੜੇ ਮੇਰੇ ਨਾਲ ਹੋਈ ਸੀਗੀ ਉਹ ਸਪੋਰਟ ਵਿੱਚ ਹੋਈ ਸੀਗੀ, ਉਹ ਬਾਕਸਿੰਗ ਵਿੱਚ ਹੋਈ ਸੀਗੀ। ਐਂਡ ਖਾਸ ਪਹਿਲਾਂ ਅਸੀਂ ਟੋਰਾਂਟੋ ਵਿੱਚ ਕੇਸ ਲੜਿਆ ਸੀਗਾ। ਉਸ ਟਾਈਮ ਫਿਰ ਮੈਨੂੰ ਜਿੱਤ ਪੈ ਗਈ ਸੀਗੀ ਕਿ ਮੈਂ ਕੰਪੀਟ ਕਰ ਸਕਦਾ। ਸੋ ਪਹਿਲਾ ਟੂਰਨਾਮੈਂਟ ਮੈਂ ਬਾਕਸਿੰਗ ਕੀਤੀ ਸੀ ਕਿ ਪ੍ਰੋਵਿੰਸ਼ੀਅਲ ਨਾਵਿਸ ਟੂਰਨਾਮੈਂਟ ਜਿੱਤਿਆ ਸੀਗਾ। ਫਿਰ ਮੈਨੂੰ ਮੌਕਾ ਮਿਲਿਆ ਸੀਗਾ ਅੰਟੈਰੀਓ ਨੂੰ ਰਿਪਰੈਜ਼ੈਂਟ ਕਰਨ ਨੂੰ ਐਟ ਦ ਨੈਸ਼ਨਲ ਚੈਂਪੀਅਨਸ਼ਿਪ। ਐਂਡ ਉਸ ਸਾਲ 1999 ਵਿੱਚ ਨੈਸ਼ਨਲ ਚੈਂਪੀਅਨਸ਼ਿਪ ਇੱਥੇ ਵੈਨਕੂਵਰ ਵਿੱਚ ਹੋਈ ਸੀਗੀ, ਖਾਸ ਕੈਂਪਬੈਲ ਰਿਵਰ 'ਚ। ਐਂਡ ਉਸ ਟਾਈਮ 1999 ਓਲੰਪਿਕ ਕੁਆਲੀਫਿਕੇਸ਼ਨ ਟੂਰਨਾਮੈਂਟ ਸੀਗਾ ਆਪਣਾ ਸਿਡਨੀ ਓਲੰਪਿਕਸ ਵਿੱਚ। ਤਾਂ ਇੱਥੇ ਪਹੁੰਚੇ ਸੀਗੇ। ਫਿਰ ਉਹਨੇ ਫਿਰ ਮੈਨੂੰ ਜਵਾਬ ਦੇ ਦਿੱਤਾ ਸੀਗਾ, ਉਹ ਕਹਿੰਦੇ ਸੀਗੇ ਤੁਹਾਨੂੰ ਆਪਣੀ ਦਾੜੀ ਕੇਸ ਕੱਟਣੀ ਪੈਣੀ ਸੀਗੀ ਨਾ। ਮੈਂ ਕਿਹਾ ਸੀ ਕਿ ਮੈਂ ਆਲਰੇਡੀ ਜਿੱਤਿਆ ਹੋਇਆ ਕੇਸ ਐਂਡ ਕੋਈ ਹੋਰ ਮੁਲਕ ਵਿੱਚ ਨਹੀਂ ਮੈਂ ਗਿਆ ਹੋਇਆ। ਸੋ ਤੁਹਾਨੂੰ ਕੱਲ੍ਹ ਮੁਸ਼ਕਿਲ ਆਇਆ ਕਿ ਮੈਂ ਇੱਥੇ ਅੰਟੈਰੀਓ ਵਿੱਚ ਕੈਨੇਡਾ ਵਿੱਚ ਆਲਰੇਡੀ ਕੰਪੀਟ ਕਰਦਾ ਹੁਣ। ਐਂਡ ਸੋ ਤੁਹਾਨੂੰ ਵੀ ਨੈਸ਼ਨਲ ਲੈਵਲ 'ਤੇ ਬਾਕਸਿੰਗ ਰੂਲਸ ਵਗੈਰਾ ਚੇਂਜ ਕਰਨੇ ਚਾਹੀਦੇ ਆ। ਸੋ ਉਸ ਟਾਈਮ ਉਹਨੇ ਸਿਰਫ ਮੈਨੂੰ ਨਹੀਂ, ਉਸ ਟਾਈਮ ਮੈਨੂੰ ਡਿਸਕੁਆਲੀਫਾਈ ਕੀਤਾ। ਉਹਨੇ ਇਵੈਂਚੁਅਲੀ ਸਾਰਾ ਵੇਟ ਕਲਾਸ ਕੈਂਸਲ ਕੀਤਾ ਸੀਗਾ ਕਿ ਮੈਨੂੰ ਕੋਰਟ ਵਿੱਚ ਸਾਨੂੰ ਜਿੱਤ ਪਈ ਸੀਗੀ ਉਸ ਟੂਰਨਾਮੈਂਟ ਵਿੱਚ ਨੂੰ ਵੀ ਹਿੱਸਾ ਲੈਣ ਨੂੰ। ਸੋ ਫਿਰ ਖੀਰੀ ਜਾ ਕੇ ਫਿਰ ਕੋਰਟ ਨੂੰ ਜਾਣਾ ਪਿਆ ਸੀਗਾ ਜਸਟ ਟੂ ਹੈਵ ਦ ਰਾਈਟ ਟੂ ਕੰਪੀਟ। ਸੋ ਇਹ ਤੁਹਾਨੂੰ ਕੀ ਲੱਗਾ ਕਿ ਵਾਜ਼ ਦਿਸ ਰੇਸਿਜ਼ਮ ਕਿ ਉਹ ਸੇਫਟੀ ਰੀਜ਼ਨਸ ਕਰਕੇ ਤੁਹਾਨੂੰ ਰੋਕ ਰਹੇ ਸੀਗੇ? ਸੋ ਖਾਸ ਜਿਹੜੀ ਓਰੀਜਨਲ ਬੁੱਕ ਵਿੱਚ ਬਾਕਸਿੰਗ ਰੂਲਸ ਐਂਡ ਰੈਗੂਲੇਸ਼ਨ ਵਿੱਚ ਲਿਖਿਆ ਸੀਗਾ ਉਹ ਸੇਫਟੀ ਤੌਰ 'ਤੇ ਲਿਖਿਆ ਹੋਇਆ ਸੀਗਾ। ਉਹਦਾ ਖਾਸ ਤਾਂ ਅਸੀਂ ਰਿਸਰਚ ਕੀਤਾ ਸੀਗਾ। ਇਹ ਸਿਰਫ ਜਿਹੜੀ ਓਰੀਜਨ ਸੀਗੇ ਇਹ ਸਟ੍ਰਿਕਟਲੀ ਐਸਥੈਟਿਕਸ ਕਿ ਬਾਕਸਰ ਦਾ ਉਹਨੇ ਰਿੰਗ ਵਿੱਚ ਐਂਟਰ ਹੋਣਾ ਆ ਕਿਹੜੇ ਹਿਸਾਬ ਨਾਲ ਐਸਥੈਟਿਕਲੀ ਐਂਟਰ ਹੋਣਾ ਆ। ਮੁੱਛਾਂ ਅਲਾਉਡ ਸੀਗਾ, ਟ੍ਰਿਮ ਹੋਣੀਆਂ ਚਾਹੀਦੀਆਂ ਸੀਗੀਆਂ, ਸਾਈਡ ਬਰਨਸ ਅਲਾਉਡ ਹੁੰਦੇ ਸੀਗੇ। ਐਂਡ ਸੋ ਖਾਸ ਹਾਂਜੀ ਉਹਨੇ ਸਟੇਟਮੈਂਟ ਸੇਫਟੀ ਦੇ ਤੌਰ 'ਤੇ ਬਣਾਈ ਸੀਗੀ। ਉਹਦਾ ਅਖੀਰੀ ਜਾ ਕੇ there was no merit to it. And so that ਅਸੀਂ ਇਹ ਪ੍ਰੂਵ ਕੀਤਾ ਉਹਨਾਂ ਨੂੰ ਨਾ, ਫਿਰ ਵੀ ਉਹਨੇ ਰੈਜ਼ਿਸਟ ਕੀਤਾ ਆ। It's nothing more than racism because there was no merit from a safety perspective. And so we have to be able to call it what it is and be able to be responsible for it.
ਇਸ ਇਨਸੀਡੈਂਟ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਕੋਈ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਹੋਏ ਨੇ? ਉਹ ਵੀ ਚੇਂਜ ਹੋਏ ਸੀਗੇ, ਅਸੀਂ ਚੇਂਜ ਕੀਤੇ ਸੀਗੇ ਬਾਕਸਿੰਗ ਵਿੱਚ ਨਾ। ਫਿਰ ਉਹੀ ਕੇਸ ਰੈਫਰੈਂਸ ਪੁਆਇੰਟ 'ਤੇ ਇੱਕ ਵਾਰੀ ਕਬੈਕ ਵਿੱਚ ਵੀ ਥੋੜ੍ਹਾ ਰੌਲਾ ਪਿਆ ਸੀਗਾ ਆਪਣੇ ਹਿਜਾਬ ਲਈ ਨਾ ਪਟਕਾ ਵਗੈਰਾ ਲਈ। ਉਹੀ ਰੈਫਰੈਂਸ ਮੁੜ ਕੇ ਮੇਰੇ ਬਾਕਸਿੰਗ ਕੇਸ ਨੂੰ ਜਾਂਦੇ ਸੀਗੇ ਕਿ accommodations based on religion should be accommodated। so ਇੱਕ ਤੌਰ 'ਤੇ ਥੋੜ੍ਹਾ ਕੇਸ ਲਾ ਵੀ ਬਣ ਗਿਆ ਸੀਗਾ। ਤੁਹਾਡੀ ਇਸ ਸਟੋਰੀ ਤੋਂ ਇਨਸਪਾਇਰ ਹੋ ਕੇ ਇੱਕ ਮੂਵੀ ਵੀ ਬਣ ਰਹੀ ਹੈ? ਹਾਂਜੀ, ਹਾਲੀਵੁੱਡ ਜਿਹਦੇ ਅੰਗਰੇਜ਼ੀ ਕਹਿੰਦਾ ਹਾਲੀਵੁੱਡਸ ਕਾਲਿੰਗ। ਐਂਡ ਸੋ ਐਕਚੁਅਲੀ ਮੂਵੀ ਤਾਂ ਹੁਣ ਕੰਪਲੀਟ ਹੋ ਗਈ ਪ੍ਰੋਡਕਸ਼ਨ ਵਿੱਚ, ਹੁਣ ਪੋਸਟ ਪ੍ਰੋਡਕਸ਼ਨ ਦਾ ਕੰਮ ਚੱਲ ਰਿਹਾ ਮੂਵੀ ਦਾ। ਐਂਡ ਵੀ ਹੋਪ ਪ੍ਰੀਟੀ ਸੂਨ ਟਾਈਗਰ ਮੂਵੀ ਨੇ ਰਿਲੀਜ਼ ਹੋਣਾ ਹੈ। ਸੋ ਦ ਨੇਮ ਇਜ਼ ਟਾਈਗਰ? ਹਾਂਜੀ। Awesome, fantastic। ਇਸ ਨਾਲ ਹੀ ਤੁਸੀਂ ਕੋਈ ਬ੍ਰਾਂਡ ਵੀ ਸ਼ੁਰੂ ਕੀਤਾ ਹੈ? So ਖਾਸ ਮੈਂ many different charitable humanitarian work ਵਿੱਚ ਕੰਮ ਕਰਦਾ ਹੈ ਅਤੇ ਮੈਨੂੰ ਹੁਣ ਮੌਕਾ ਮਿਲਿਆ ਵਾ ਇੱਥੇ ਵੈਂਕੂਵਰ ਆਉਣ ਨੂੰ ਅਤੇ ਆਪਣਾ Veerhood ਬ੍ਰਾਂਡ ਨਾ, ਇਹ ਬ੍ਰਾਂਡ ਆਲਮੋਸਟ ਦ ਸੋਸ਼ਲ ਮੂਵਮੈਂਟ ਵਾ। ਖਾਸ ਕਿ ਜਿਹੜਾ ਆਪਣੀ ਕਲਚਰ ਆ, ਆਪਣੀ ਆਈਡੈਂਟਿਟੀ ਆ, ਸਾਡੀ ਫਰਜ਼ ਬਣਦਾ ਆ ਕਿ ਦੇਖੋ we're a community of great legacy। ਐਂਡ ਜਿਹੜੇ ਕੁਰਬਾਨੀਆਂ ਨਾ ਮੁਸ਼ਕਿਲਾਂ ਵਿੱਚ ਅਸੀਂ ਗਏ ਵਾ। ਹੁਣ ਵੀ ਅਸੀਂ ਕੈਨੇਡਾ ਵਿੱਚ ਦੇਖਿਆ 102 ਸਾਲ ਬਾਅਦ ਕੋਮਗਾਟਾ ਟਮਾਰੋ ਦੀ ਅਪੋਲੋਜੀ ਹੋਈ ਸੀਗੀ। ਅਸੀਂ ਇੱਥੇ ਬੈਠੇ ਆ, ਅਸੀਂ ਇੱਥੇ ਕੰਮ ਕਰਦੇ ਆ ਔਨ ਦ ਸ਼ੋਲਡਰਸ ਆਫ ਦੋਜ਼ ਪਾਇਨੀਅਰਸ। ਐਂਡ ਸੋ ਸਾਡਾ ਫਰਜ਼ ਬਣਦਾ ਹੈ ਕਿ ਜਿਹੜੇ ਤੌਰ 'ਤੇ ਜਿਹੜਾ ਕੰਮ ਅਸੀਂ ਕਰਨਾ, ਕੋਈ ਸਪੋਰਟਸ ਲੈਵਲ ਇਨਵੋਲਵਮੈਂਟ ਹੋਵੇ, ਕੋਈ ਕੰਮ ਵਿੱਚ ਕੋਈ ਇਨਵੋਲਵਮੈਂਟ ਹੋਵੇ, ਡੂ ਇਟ ਵਿਦ ਦ ਬੈਸਟ ਆਫ ਆਰ ਐਬਿਲਿਟੀ, ਹੈਵ ਅ ਕਨਸੈਪਟ ਆਫ ਐਕਸਲੈਂਸ ਐਂਡ ਪ੍ਰਾਈਡ। ਐਂਡ ਦੇ ਅਸੀਂ ਸਪੋਟਲਾਈਟ ਵਿੱਚ ਹੋਣਾ ਆ, ਇਹ ਚੰਗੇ ਕੰਮ ਲਈ ਹੋਣਾ ਚਾਹੀਦਾ ਆ। ਕਿ ਵੀ ਨੋ ਸਮਟਾਈਮਸ ਜਿਹੜੀ ਮੁਸ਼ਕਿਲਾਂ ਇੱਥੇ ਵੈਂਕੂਵਰ ਵਿੱਚ ਹੈਗੀਆਂ ਆ ਦੈਟ ਹਾਂਜੀ ਅਸੀਂ ਸਪੋਟਲਾਈਟ ਬਟ ਨਾਟ ਫॉर द ਰਾਈਟ ਰੀਜ਼ਨਸ। ਐਂਡ ਸੋ ਸਾਡਾ ਫਰਜ਼ ਬਣਦਾ ਐਜ਼ ਅ ਕਮਿਊਨਿਟੀ ਐਂਡ ਐਜ਼ ਕੈਨੇਡੀਅਨਸ ਟੂ ਬੀ ਦ ਬੈਸਟ, ਸਪੋਰਟ ਆਰ ਕਮਿਊਨਿਟੀ, ਸਪੋਰਟ ਆਰ ਕੰਟਰੀ। ਵੰਡਰਫੁਲ, ਆਈ ਐਮ ਸੋ ਇੰਸਪਾਇਰਡ। ਐਂਡ ਪ੍ਰਦੀਪ, ਮੈਨੂੰ ਮਾਣ ਹੈ ਤੁਹਾਡੇ 'ਤੇ, ਜਿਸ ਤਰ੍ਹਾਂ ਤੁਸੀਂ ਆਪਣੇ ਸਿੱਖ ਹੋਣ 'ਤੇ, ਪੰਜਾਬੀ ਹੋਣ 'ਤੇ ਤੁਹਾਨੂੰ ਮਾਣ ਹੈ। ਸਾਨੂੰ, ਮੈਨੂੰ ਸਿਰਫ ਇਕੱਲੀ ਨੂੰ ਨਹੀਂ, ਕਲੋਜ਼ ਲੁੱਕ ਟੀਮ ਨੂੰ ਨਹੀਂ, ਪੂਰੇ ਭਾਈਚਾਰੇ ਨੂੰ ਤੁਹਾਡੇ 'ਤੇ ਮਾਣ ਹੈ। ਤੁਹਾਡੀ ਸਟੋਰੀ ਨੇ ਸਾਡੀ ਸੋਚ ਨੂੰ ਬਦਲਿਆ ਹੈ। ਸਾਡੇ ਜਿਹੜੇ ਹੋਰ ਸਾਡੇ ਆਸੇ ਪਾਸੇ ਦੇ ਲੋਕ ਨੇ ਉਹਨਾਂ ਨੂੰ ਵੀ ਇਨਕਰੇਜ ਕੀਤਾ ਹੈ ਕਿ ਆਪਣੇ ਰਾਈਟਸ ਵਾਸਤੇ ਉਹਨਾਂ ਨੂੰ ਲੜਨਾ ਚਾਹੀਦਾ ਹੈ। ਐਂਡ ਉਹ ਐਗਜ਼ਾਮਪਲ ਸੈੱਟ ਕਰਦੇ ਆ ਆਉਣ ਵਾਲੀਆਂ ਫਿਊਚਰ ਜਨਰੇਸ਼ਨਸ ਦੇ ਵਾਸਤੇ। ਨਾ ਸਿਰਫ ਆਪਣੇ ਰਾਈਟਸ ਨਹੀਂ, ਅਨਫੋਰਚੂਨੇਟਲੀ ਇਟ ਵਾਸ ਮਾਈ ਪਰਸਨਲ ਇਸ਼ੂ, ਬਟ ਦ ਰਾਈਟਸ that ਮੈਂ ਕਿਹਾ ਸੀਗਾ, ਮੈਂ ਕਿਹਾ ਇਟਸ ਨਾਟ ਜਸਟ ਫॉर द ਸਿੱਖ ਕਮਿਊਨਿਟੀ, ਐਨੀ ਬਾਕਸਰ for faith background, ਕੋਈ ਮੁਸਲਮਾਨ ਹੋਵੇ, ਕੋਈ Jewish ਹੋਵੇ, ਕੋਈ Rastafarian ਹੋਵੇ, they should be allowed। And ਨਾਲ we've always been told that ਸਾਡੀ responsibility to fight against injustice, oppression, tyranny for humanity। ਦੇਖੋ ਅਰਦਾਸ ਵਿੱਚ ਅਸੀਂ ਕਹਿੰਦੇ ਆ ਅਖੀਰੀ ਜਾ ਕੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ। ਸੋ ਹਮੇਸ਼ਾ ਜਿਹੜਾ ਸਾਡਾ ਕੰਮ ਹੁੰਦਾ ਆ ਦੇ even at individual ਤੌਰ 'ਤੇ ਮੈਂ ਕੇਸ ਲੜਿਆ ਸੀਗਾ, ਅਖੀਰੀ the philosophy should be ਸਰਬੱਤ ਦਾ ਭਲਾ at the end of the day। ਹਾਂਜੀ। ਫਿਊਚਰ ਵਾਸਤੇ, ਆਉਣ ਵਾਲੇ ਸਮੇਂ ਵਾਸਤੇ ਤੁਹਾਡੇ ਕੋਈ ਫਿਊਚਰ ਇਨੀਸ਼ੀਏਟਿਵਸ ਜਿਨ੍ਹਾਂ ਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਸਾਨੂੰ ਇੱਕ ਝਲਕ? ਇਨੀਸ਼ੀਏਟਿਵ ਤਾਂ ਬਹੁਤ ਆ। ਹੁਣ ਇੱਕ ਮੇਜਰ ਪ੍ਰੋਜੈਕਟ 'ਤੇ ਮੈਂ ਹਿੱਸਾ ਲਿਆ ਵਾ, ਉਹ ਆਪਣਾ ਸਿੱਖ ਹੈਰੀਟੇਜ ਮਿਊਜ਼ੀਅਮ ਆਫ ਕੈਨੇਡਾ ਆ ਨਾ। ਉਹਦੇ ਨਾਲ ਜਿਹੜੀ ਆਪਣੀ ਹਿਸਟਰੀ ਆ ਕੈਨੇਡਾ ਵਿੱਚ ਨਾ ਡਾਇਸਪੋਰਾ ਵਿੱਚ, ਅਸੀਂ ਉਹ ਸ਼ੋਕੇਸ ਕਰਨਾ ਚਾਹੁੰਦੇ ਆ ਕਿ ਅਸੀਂ ਇਹ ਨਹੀਂ ਹੋਵੇ ਕਿ ਮਿਊਜ਼ੀਅਮ ਸਿਰਫ ਆਰਟੀਫੈਕਟਸ ਦੀ ਚੀਜ਼ਾਂ ਹੋਵੇ। ਇਟ ਹੈਜ਼ ਟੂ ਬੀ ਅ ਸੈਂਟਰ ਆਫ ਲਰਨਿੰਗ। ਅਤੇ ਉੱਥੇ ਅਸੀਂ ਆਪਣੇ ਕਮਿਊਨਿਟੀ ਨੂੰ ਲੈ ਕੇ ਜਾ ਸਕਦੇ ਨਾ, ਹੋਰ ਜਾਣ ਵਾਲੀ ਗ੍ਰੇਟਰ ਕਮਿਊਨਿਟੀ ਲੈ ਕੇ ਆ ਸਕਦੇ। ਐਂਡ ਵੀ ਹੈਵ ਅ ਸੈਂਸ ਆਫ ਪ੍ਰਾਈਡ ਕਿ ਹਾਂ ਅਸੀਂ ਵੀ ਇੰਨੀਆਂ ਕੁਰਬਾਨੀਆਂ ਕੀਤੀਆਂ ਐਂਡ ਵੀਰ ਪ੍ਰਾਊਡ ਕੈਨੇਡੀਅਨਸ। ਨਾਓ ਵਨ ਮੋਰ ਥਿੰਗ, ਜਦੋਂ ਤੁਸੀਂ ਸੋਚਿਆ ਕਿ ਮੈਂ ਕੇਸ ਲੜਨਾ ਹੈ ਕਿਉਂਕਿ ਮੇਰੇ ਉੱਤੇ, ਮੇਰੀ ਸਿੱਖੀ ਦੇ ਉੱਤੇ ਹਮਲਾ ਹੋ ਰਿਹਾ, ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਇਆ, ਤੁਹਾਡੀ ਫੈਮਿਲੀ ਸਪੋਰਟ ਕੀ? ਫੈਮਿਲੀ ਤੁਹਾਡੇ ਨਾਲ ਖੜੀ ਸੀ, ਉਹਨਾਂ ਨੇ ਤੁਹਾਨੂੰ ਬੈਕਅਪ ਕੀਤਾ? ਸਿਰਫ ਫੈਮਿਲੀ ਨਹੀਂ, ਸਾਡੀ ਕਮਿਊਨਿਟੀ ਦੀ ਸਪੋਰਟ ਸੀਗਾ ਕਿ ਜਿਹੜੀ ਇੱਕ ਬੰਦੇ ਦੀ ਜਿੱਤ ਵਾ ਉਹ ਕਮਿਊਨਿਟੀ ਦੀ ਜਿੱਤ ਵਾ। ਅਤੇ ਹੁਣ ਸਾਡੇ ਤੌਰ 'ਤੇ ਕੈਨੇਡਾ ਤੌਰ 'ਤੇ ਸਾਡੀ ਕਮਿਊਨਿਟੀ ਜਿੱਤ ਵਾ, ਉਹ ਕੈਨੇਡਾ ਦੀ ਜਿੱਤ ਵਾ ਕਿ ਜਿਹੜੇ ਕੈਨੇਡੀਅਨ ਵੈਲਿਊਜ਼ ਵਾ ਉਹੀ ਵੈਲਿਊ ਆਫ ਹਿਊਮਨ ਰਾਈਟਸ। ਐਂਡ ਸੋ ਇਟ ਵਾਸਨਟ ਮਾਈਨ, ਇਟ ਵਾਸਨਟ ਦ ਫੈਮਲੀਜ਼, ਇਟ ਵਾਸਨਟ ਦ ਕਮਿਊਨਿਟੀ, ਇਟ ਵਾਸ ਕੈਨੇਡਾ's victory। Thank you so much and we wish you all the best. Thank you for the opportunity. Hi, my name is Pardeep Nagra and you're watching Desi Close Look. Be inspired, get inspired. Thank you. ਸਤਿ ਸ਼੍ਰੀ ਅਕਾਲ ਜੀ, ਮੈਂ ਜ਼ੋਰਾ ਰੰਧਾਵਾ। ਗੱਲ ਤੇਰੇ ਉੱਤੇ ਆਈ ਦੱਸ ਕਿਵੇਂ ਸਹਿ ਜਾਵਾਂ, ਕੋਈ ਆਖੇ ਤੈਨੂੰ ਮਾੜਾ ਕਿਵੇਂ ਚੁੱਪ ਬਹਿ ਜਾਵਾਂ, ਹੱਥ 'ਚ ਦੁਨਾਲੀ ਲੈ ਕੇ ਤੁਸੀਂ ਵੇਖ ਰਹੇ ਹੋ ਦੇਸੀ ਕਲੋਜ਼ ਲੁੱਕ, ਵੇਖਦੇ ਰਹੋ। ਖੜੀ ਉੱਤੇ ਆਇਆ ਜੱਟ ਪਿੱਛੇ ਟੈਂਸ਼ਨਾਂ, ਤੂੰ ਤਾਂ ਬਿੱਲੋ ਸਾਡੀ ਜਿੰਦ ਜਾਨ ਕੀਮਤੀ।
I support. I support. I support. I support. I support. Make a difference. I Support is brought to you by Sari Honda. Hi Baljit, I'm Harvinder. How are you? Nice to meet you. Nice to meet you. So I hear that you have started something amazing. Can you tell us about it? Sure. We've started Veerhood, which is a brand focused on promoting our culture in the younger generation, especially in the local community here in BC. Our focus is to get the younger generation in tune to what's happening in our Punjabi culture, understanding our rich past and history, and being able to relate to it and then hopefully one day pass it on to their kids and their kids. Our culture is one that's passed on by our grandparents to their parents, to our parents, to us, and then hopefully to our children through stories. We don't have a lot of museums, we don't have a lot of books where we can share our culture. So it's up to us to get the kids excited about it so that they want to learn about our culture, they want to learn about Sikhi, and then they'll use that excitement to learn more about it, and then hopefully to continue it through generation to generation. I've got two daughters, 15 and 11, and they enjoy the Punjabi culture, but not to the point that I want. They like to listen to Drake and they like to watch Pretty Little Liars, but as soon as we put a Bollywood movie on Netflix, they go running. And so I think it's important for us to make it cool for them so that they have an interest, because at the end of the day, if they don't have an interest, then their kids won't have an interest, and then our culture will slowly start to disappear if we don't start to make these. Well, it's already diluted. It's already diluted. So it's for us to make these changes, and I think it's important for us to teach it in a different way. You can't preach it, you can't push it. It's teaching it and showing them in a cool, hip way. We're all about social media, we're all about cool designs. My cousin does all the graphics, but he does it in a way that it appeals to the younger generation. So it's all about that at the end of the day. So it's really getting the younger generation excited. Like, look, it's a Punjabi brand on Snapchat, on Instagram. We bring in great guests like Pardeep Nagra, right? Who's got an amazing story that can really relate to the younger generation. That's what we're trying to do. We're trying to make our culture trendy, modern, and cool, so that then once we catch them, they'll want to learn about the past. Started with t-shirts. We've got 6 designs. Every design has a message. So each one of our shirts comes with a postcard of what that shirt means. Veerhood means brotherhood, but really it means a bunch of people working together, a community of people towards a goal. We've got a shirt that says, "We are Ek, we are one." That's a principle of Guru Nanak Dev Ji that he's applied to us. We've got a shirt that's 125,000, which means Sava Lakh in our culture. Sava Lakh is a powerful concept, where there's one Sikh is equivalent to 125,000 people. Our younger generation doesn't know that. Our younger generation watches movies like Gladiator and 300, but they don't realize we have stories even better than that in our culture. Yeah, absolutely. I think from our perspective, we start off with shirts. We want to recognize, get the brand recognition out there, but we want to go, like I've got, thoughts about radio, music, video, really teaching the community out there. And, I think at the end of the day, if we bring a bunch of like-minded individuals together, there's nothing that we cannot do. Yeah, I think, but one of the big things from my perspective is it can't be political. It's all about teaching the younger generation about our culture. I'm not here to say, you should be one style or the other. It's about having one united message. And if anyone, maybe a Gurdwara, maybe a local schools, local sports teams, whoever it is, if they're willing to do it on a basis of just doing it to push the culture, our door is always open and our arms are always open. Ask questions, get curious. We've got such an amazing history, and I think I encourage every child out there to go and just ask your parents about one story of our past, and you'll be amazed on how inspirational it is. And even not in the old story, recent stories, with Pardeep, and you guys have interviewed him, his story is inspirational, and it's here in Canada. We have access to it, so we need to really look out and just ask the questions. Get interested, get curious, and I bet you'll get hooked. Thank you so much. Really appreciate it. I appreciate the time. Thank you so much.